स्टार्ट करो। सत श्री अकाल जी, इंडिया न्यूज़ दी सिटी डिबेट विच तुहाडा बहुत बहुत स्वागत है। अज दी सिटी डिबेट दे विच विशेष मुद्दा जिहड़ा आवारा जानवरां कारण जिहड़ा रोजाना ही हादसे देखण नूं मिल रहे हैं, जिहदे चलदे होए दो तीन दिन पहला भी पटियाला दे जिहड़ा DCW दे विच एक व्यक्ति दी जिहड़ी आवारा जानवर दे कारण जिहड़ा टक्कर मारन दे कारण जिहड़ा है मृत्यु हो गई सी। इसी विशेष मुद्दे ते चर्चा करन लई साडे नाल कांग्रेस पार्टी के PRTC के जिहड़े वाइस चेयरमैन गुरिंदर सिंह दुआ जी जुड़े हैं। गुरिंदर जी, बहुत स्वागत है। ते दूजे पासे श्रोमणी अकाली दल के पटियाला यूथ के प्रधान अवतार सिंह हैप्पी जुड़े हैं। अवतार हैप्पी जी, थोड़ा भी बहुत बहुत स्वागत है। ते तीजे पासे गल करिए व्यापार मंडल के प्रधान पटियाला तो राकेश गुप्ता जी जुड़े हैं। राकेश गुप्ता जी, थोड़ा भी बहुत बहुत स्वागत है। ते चौथे पासे आम आदमी पार्टी के स्टेट जिहड़े एक्स एम्पलाइज विंग दे स्टेट सैकटरी जिहड़ा JP सिंह जी साडे नाल जुड़े होए हैं। JP सिंह जी, तुहाडा भी बहुत बहुत स्वागत है। डिबेट नूं आपां शुरू करदे हां। मेरा सब तो पहला जिहड़ा सवाल है व्यापार मंडल दे जिहड़े प्रधान ने उन्हां दे नाल है, क्योंकि इन्हां दे वल्लों जिहड़ा धरना भी लगाया गया सी जी। राकेश गुप्ता जी, धरना भी लगाया गया सी, नगर निगम लगदा है कुंभकरण दी नींद तो उठिया कि नहीं उठिया जी, क्योंकि रोजाना ही जिहड़े हादसे आवारा जानवरां कारण देखण नूं मिलदे हैं CM सिटी दे विच। सब तो पहला तो अविनाश जी, मैं थोड़ा धन्यवाद करूंगा। जिहड़ा असीं धरना लाया सी परसों, एक बंदे दी मौत हो गई सीगी, आवारा पशु ने उहनूं मारिया सीगा, तां तुहाडे मीडिया राही हाईलाइट करन दे बावजूद अज नगर निगम दी टीम ने एक पशु जरूर फड़िया हैगा। पशु दा उत्थे जिहड़े आवारा डंगर ने सड़कां दे उत्ते कई फिरदे ने, पर लोकां दा आवाज नूं बंद करन वास्ते इक उहनां ने दिखावे लई इक पशु जरूर फड़िया हैगा। मैं सब तो पहला तां इंडिया न्यूज़ का धन्यवाद करता, सारे मीडिया का धन्यवाद करता भी इसी तरीके इस मसले को तुम हाईलाइट करो, ता जो नगर निगम की टीम है जो जिला प्रशासन है वह कुंभकरण की नींद तो जाग सके। चलो, साढ़े नाल कांग्रेस पार्टी के जिहड़े PRTC के वाइस चेयरमैन गुरिंदर सिंह दुआ जुड़े हुए हैं। असीं उन्हां तों भी जिहड़ा इहदे उपर चर्चा करदे हां ते जानदे हां उन्हां दे की राय है। जी गुरिंदर सिंह जी, गल करिए रोजाना ही हादसे होने आवारा जानवरों कारण कई लोगों की जान भी चली गई। कई बार नगर निगम नूं कहा जाता है लेकिन एक दो दिन जिदा आपां कह दईए कि कार्रवाई एक दो दिन होंदी है, उस तो बाद फिर दोबारा हादसे हुंदे देखण नूं मिलदे हैं, कई घरां दे चिराग बुझ चुके हैं। ਅੱਲਾ ਤਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਜੀ ਕਿ ਰਾਜਪੁਰਾ ਦੇ ਵਿੱਚ ਵੀ ਪਹਿਲਾਂ ਇਹ ਪ੍ਰੋਬਲਮ ਆਈ ਸੀ, ਅੱਜ ਤੋਂ 2 ਮਹੀਨੇ ਪਹਿਲਾਂ, ਜਿਹਦੇ ਵਿੱਚ ਕਾਫੀ ਮੁਸ਼ਕਲ ਆਈ ਕਿ ਕਾਫੀ ਜ਼ਿਮੀਦਾਰ ਲੋਕ ਜਿਹੜੇ ਰਾਤ ਨੂੰ ਆ ਕੇ ਡੰਗਰ ਛੱਡ ਜਾਂਦੇ ਸੜਕਾਂ ਦੇ ਉੱਤੇ, ਪਰ ਉਹਦੇ ਵਿੱਚ ਫਿਰ ਸਾਡੇ ਨਗਰ ਨਿਗਮ ਨੇ ਔਰ ਸਾਡੇ MLA ਸਾਹਿਬ ਨੇ ਕੋਸ਼ਿਸ਼ ਕਰਕੇ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਪਹੁੰਚਾਇਆ। ਕਹਿੰਦਾ ਉਹਨਾਂ ਦੇ ਜਿਹੜੇ ਕੈਚ ਕਰਨ ਵਾਲੇ ਉਹਨਾਂ ਨੇ ਉਹਨਾਂ ਨੂੰ ਪ੍ਰੋਪਰਲੀ ਕੈਚ ਕੀਤਾ। ਜਿਹੜੀ ਕੈਚਰ ਟੀਮ ਹੈ ਉਹਨੇ ਬਹੁਤ ਅੱਛਾ ਕੰਮ ਕੀਤਾ, ਜਿੰਨੇ ਵੀ ਡੰਗਰ ਸੀ ਮੈਕਸਿਮ ਗਊਸ਼ਾਲਾ ਦੇ ਵਿੱਚ ਪਹੁੰਚਾਏ ਗਏ। ਜਿਹਦੇ ਅੰਦਰ ਪਹਿਲਾਂ ਸ਼ੁਰੂ ਚ ਪ੍ਰੋਬਲਮ ਬੜੀ ਆਈ ਜਦ ਫਸਲ ਕੱਟਣ ਤੋਂ ਬਾਅਦ ਇੱਕਦਮ, ਪਰ ਉਹਨੂੰ ਫਿਰ ਨਗਰ ਨਿਗਮ ਕਹਿ ਲਓ ਜਾਂ ਸਾਡੇ MLA ਸਾਹਿਬ ਦੇ ਐਫਰਟਸ ਕਹਿ ਲਓ ਜਾਂ ਐਡਮਿਨਿਸਟ੍ਰੇਸ਼ਨ ਦੇ ਐਫਰਟਸ ਦੇ ਨਾਲ ਉਹਨਾਂ ਨੂੰ ਜਲਦੀ ਤੋਂ ਜਲਦੀ ਸੜਕਾਂ ਤੋਂ ਮੂਵ ਕੀਤਾ ਗਿਆ। ਜੀ ਗੁਰਿੰਦਰ ਸਿੰਘ ਜੀ, ਗੱਲ ਕਰੀਏ ਫਿਰ ਪਟਿਆਲਾ ਸ਼ਹਿਰ ਵੱਲ ਧਿਆਨ ਨਹੀਂ ਹੈਗਾ ਲੱਗਦਾ ਨਗਰ ਨਿਗਮ ਜਾਂ ਪੰਜਾਬ ਸਰਕਾਰ ਦਾ, ਕਿਉਂਕਿ ਪਟਿਆਲਾ 'ਚ ਹੱਦ ਤੋਂ ਵੱਧ ਹਾਦਸੇ ਹੋਣੇ ਆ ਸਰ। ਮੈਂ ਤਾਂ ਰਾਜਪੁਰੇ ਰਹਿੰਦਾ ਔਰ ਰਾਜਪੁਰੇ ਬਾਰੇ ਮੈਂ ਗੱਲ ਕਰ ਸਕਦਾ, ਪਟਿਆਲੇ ਤਾਂ ਮੈਂ ਕਦੀ ਰਾਤ ਨੂੰ ਗਿਆ ਨਹੀਂ ਜਾਂ ਮੈਨੂੰ ਉਸ ਟਾਈਮ ਪਤਾ ਨਹੀਂ ਵੀ ਕਿੰਨੇ ਕੁ ਡੰਗਰ ਉੱਥੇ ਹੁੰਦੇ ਜਾਂ ਨਹੀਂ ਹੁੰਦੇ, ਤੇ ਬਾਕੀ ਅਗਰ ਉੱਥੇ ਕੋਈ ਕਮੀ ਪੇਸ਼ੀ ਹੈ ਤਾਂ ਉੱਥੇ ਨਗਰ ਨਿਗਮ ਨੂੰ ਦੇਖਣਾ ਚਾਹੀਦਾ। ਅਵਤਾਰ ਸਿੰਘ ਹੈਪੀ, ਸ਼੍ਰੋਮਣੀ ਅਕਾਲੀ ਦਲ ਪਟਿਆਲਾ ਯੂਥ ਦੇ ਪ੍ਰਧਾਨ ਜੁੜੇ ਹੋਏ ਆ। अवतार सिंह हैप्पी जी, तुहानू तां पता ही होना कई बार हादसे हो चुके सड़क दे विच आवारा जानवरां कारण कई लोकां दी जान चले गई है। मुख्यमंत्री दा शाही शहर पटियाला भी इत्थे है, पटियाला सांसद भी इत्थे दे ही है, कैबिनेट मंत्री भी इत्थे दे है, पटियाला दे जिहड़े नगर निगम दे मेयर है ओह भी पटियाला तों ही है। की लगदा है इस और ज्यादा ध्यान नहीं जा रहा या अनदेखा कीता जा रहा है? ਨਾਜ਼ ਜੀ, ਪਹਿਲਾਂ ਤੁਹਾਨੂੰ ਤੇ ਇੰਡੀਆ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜਿਹੜਾ ਮੁੱਦਾ ਆਪਾਂ ਡਿਬੇਟ ਚੱਲ ਰਹੀ ਆਪਣੀ ਆਵਾਰਾ ਜਾਨਵਰਾਂ ਦੇ, ਦੇਖੋ ਅਵਿਨਾਸ਼ ਜੀ ਆਪਾਂ ਗੱਲ ਕਰੀਏ ਆਵਾਰਾ ਜਾਨਵਰਾਂ, ਜਿਵੇਂ ਚਾਹੇ ਕਿ ਡੰਗਰ ਹੋਣ ਜਾਂ ਕੁੱਤੇ ਹੋਣ, ਹਾਲਾਤ ਪਟਿਆਲੇ ਸ਼ਹਿਰ ਦੇ ਬਹੁਤ ਜ਼ਿਆਦਾ ਖਰਾਬ ਨੇ। ਦੇਖੋ ਸਰਕਾਰਾਂ ਹਰ ਇੱਕ, ਆਪਾਂ ਗੱਲ ਕਰੀਏ ਅਗਰ ਜਿਹੜਾ ਬਿਜਲੀ ਦਾ ਬਿੱਲ ਵੀ ਆਉਂਦਾ ਉਹਦੇ 'ਚ ਨਾ ਟੌਲ ਟੈਕਸ ਲੱਗ ਕੇ ਲੱਗ ਜਾਂਦਾ, ਉਹਦੇ 'ਚ ਟੈਕਸ ਲੈਂਦੇ ਨੇ ਉਹਨਾਂ ਡੰਗਰਾਂ ਕਰਕੇ ਲੈਂਦੇ ਨੇ। ਅਗਰ ਆਪਾਂ ਕੋਈ RC ਦੀ ਰਜਿਸਟ੍ਰੇਸ਼ਨ ਕਰਦੇ ਗੱਡੀ ਲੈਂਦੇ ਉੱਤੇ ਵੀ ਟੈਕਸ ਲੈਂਦੇ ਨੇ, ਟੌਲ ਟੈਕਸ ਲੈਂਦੇ ਨੇ ਉੱਤੇ ਵੀ, ਠੀਕ ਹੈ ਜੀ। ਕਾਰਪੋਰੇਸ਼ਨ ਦੇ ਵਿੱਚ ਅਗਰ ਕੋਈ ਬਿੱਲ ਆਉਂਦਾ ਚਾਹੇ ਪਾਣੀ ਦਾ ਆਉਂਦਾ ਚਾਹੇ ਸੀਵਰੇਜ ਦਾ ਬਿੱਲ ਆਉਂਦਾ ਉੱਤੇ ਵੀ ਟੌਲ ਟੈਕਸ ਲੈਂਦੇ ਨੇ। ਪੈਸੇ ਤਾਂ ਲੋਕਾਂ ਤੋਂ ਇਕੱਠੇ ਕਰੀ ਜਾ ਰਹੇ, ਟੈਕਸ ਲੋਕਾਂ ਨੂੰ ਖਰਚੀ ਤੇ ਲਗਾ ਰਹੇ ਨੇ।
लेकिन जिहड़े आवारा जानवर फिरदे पे ने जिन्हां करके मासूम जाना जा रही कीमती जाना जा रही ओहदे वल प्रशासन का ते पंजाब सरकार का कोई ध्यान नहीं हैगा। पटियाला शहर सी एम सिटी सी एम का शहर हो गए ठीक है। उस तो बाद चार तीन चार मंत्री होर ब्रह्मिंदरा जी इतने मंत्री ने साधु संत धर्मसोत जी पटियाले जिले संबंधित सारे तीन चार मंत्री इतने रहे। पटियाले के ये हालात हो ना तो प्रशासन कोई चीज वाल ध्यान दिता ना जिम्मेवारी समझता ना ही सरकार इसे कोई गंभीरता विचार करती ना ही लोगों बारे कुछ सोचती है। जिवें कि रोज नित नवे आप चैनलों में देखते हैं रोज अखबारों भी पढ़ते हैं भी अज उ एक्सीडेंट किसी डंगर करके हो गया उ परिवार परिवार के परिवार जाना गई ने एक जान नहीं कई जगह से यह हालात हुए ने कार के जो डंगर बजे जो परिवार के चार चार जी डेथ हुई है बंद करके सरकार की गल छ पटियाले शहर के लोगों वास्ते कुछ करना तो फर्ज बनता है जिहड़ी कीमती जाना जा रही है जिहड़ियां रोज जाना जा रही हादसे हो रहे तो सारे डंगर उत्थे रखे जो आप टैक्स वसूलते पे यह नहीं भी आप किसी आसान करना लोगों का पैसा है लोगों को टैक्स लेंगे हो गौ जो जो सड़कों से फिरता पाया जानवर सारे अवारा सड़कों से फिरते पे ने लेकिन जो आम जनता की जो रिक्वायरमेंट है जो पटियाले लोगों जो चीजा चाहदिया है जो उन्होंने जानवर की राखी वास्ते अपन करना चाहिए आप कुछ नहीं कर रहे आप इस मुद्दे तो भटके हुए सिर्फ आप महीने रह गए ने इन्हां दी लड़ाई कुर्सी चलती है कुर्सी लड़ाई छड़ के सरकारां आने जानियां हुंदियां ने आम जनता बारे भी सोचना चाहिए अपन पटियाले शहर दे सीएम साहब पटियाला नूं मैं बेनती करांगा भी अपने शहर बारे सोचो कुछ जिहड़ी कीमती जानां जा रही हैं ते इह लोकां दे टैक्स ते पैसे ही किसे वधिया जगह देख के किते कोई वड्डी जगह देख के भी जिहड़े डंगर सारे सड़कां ते दुबारा घूम रहे ने ते उहनां दे विच रखे जावे लोकां नूं फायदा लोकां दी जान बच सके। ठीक ठीक है अवतार हैप्पी जी आम आदमी पार्टी दे भी साडे नाल जिहड़े जेपी सिंह जी जुड़े हुए हैं। जेपी सिंह जी गल करिए कई बार हादसे हो चुके हैं आवारा जानवर कारण कई लोगों की जिहड़ी जान चले गई है की लगता है भी नगर निगम का जिहड़ा इहदे वल ध्यान ही नहीं है ये जान बुझ के यह लापरवाही जिहड़ी है नगर निगम वालों करवाई जा रही है। सत श्री अकाल जी सारयां नूं अनाज जी मैं तुहाडी गल नाल इक गल नाल दोनों नाल ही सहमत हां ना तो नगर निगम का ध्यान है ना ही सरकार इस गल लई संजीदा है। जिस तरह हैप्पी जी ने भी दसिया भी कोई ऐसा बिल है नहीं जिदे विच काउ काउ टैक्स ना लग्या होवे जे इन्ना काउ टैक्स इथों तक के जिहड़े अपने सुविधा सेंटर आ उत्थे भी काउ टैक्स लई जा रहे ने जे इन्ना काउ टैक्स तुसीं इकट्ठा कर रहे हो तो किस चीज लई इकट्ठा कर रहे हो एक गल दूसरी गल इह हैगी है जिहड़ा गंभीर विशा हैगा इत्थे मैनूं इंज लगदा है अनाज जी भी इंसान की मौत की कीमत बहुत घट है ते शायद डंगर दी मौत दी कीमत बहुत ज्यादा है यही जे किसी वहीकल दे नाल किसी डंगर दी मौत हो जाए डंगर मर जाए कोई ओहदे उत्ते धड़ावां ज्यादा लग जांदियां ने पर जे कोई इंसान मरदा है तां सरकार दी सेहत दे उत्ते कोई असर नहीं हैगा। इन्ने टैक्स इकट्ठे कर रहे हो तुसीं कोई अच्छी जी गऊशाला बना दिओ जिस सारियां नूं सारे जिहड़े आवारा पशु ने उह सारे इकट्ठे कर दिओ। मैं इत्थे तुहानूं डीएलएफ कलोनी हरिंदर नगर दी उदाहरण दे सकदा 13 डंगरां दा इक टोला है ਉਹਨੇ ਦਿਨ ਦੇ ਵਿੱਚ ਇੱਕ ਵਾਰ ਗਸ਼ਤ ਕਰਨੀ ਉਹ ਕਰਨੀ ਹੈ ਉਹ ਕਿਸੇ ਦੇ ਵਿੱਚ ਸਿਰ ਮਾਰਦੇ ਨੇ ਕੁਛ ਕਰਦੇ ਨੇ ਮਤਲਬ ਕਿ ਕੋਈ ਹਿਸਾਬ ਦਾ ਵੀ ਨਹੀਂ ਹੈ। ਰਾਜਪੁਰੇ ਦੀ ਮੈਂ ਮਿਸਾਲ ਦਿਆਂਗਾ ਰਾਜਪੁਰਾ ਇੱਕ ਰਾਜਧਾਨੀ ਬਣ ਚੁੱਕੀ ਹੈ ਡੰਗਰਾਂ ਦੀ। ਇੱਕ ਦਿਨ ਮੈਂ ਚੰਡੀਗੜ੍ਹ ਤੋਂ ਆ ਰਿਹਾ ਪਟਿਆਲੇ ਵਾਲੇ ਸਾਈਡ ਨੂੰ ਗਿਣਤੀ ਸ਼ੁਰੂ ਕੀਤੀ ਹੈ 71 ਜਾਨਵਰ ਰਾਜਪੁਰੇ ਦੀ ਐਂਟਰੀ ਤੋਂ ਲੈ ਕੇ ਰਾਜਪੁਰੇ ਦਾ ਜਿੱਥੇ ਪੁਲ ਉਤਰਦਾ ਉੱਥੋਂ ਤੱਕ 71 ਡੰਗਰ ਮੈਂ ਗਿਣੇ ਨੇ। अखबारा जाके देख लो
ਮੇਰੀ ਬੇਨਤੀ ਅਗਲੀ ਗੱਲ ਹੈਗੀ ਹੈ ਵੀ ਪਟਿਆਲਾ ਇੱਕ ਪੰਜਾਬ ਦੀ ਜਿਹੜੀ ਸਿਆਸਤ ਹੈਗੀ ਹੈ ਸਾਰੀ ਪਟਿਆਲੇ ਵਿੱਚ ਹੀ ਹੈ ਕੀ ਸਾਰੀ ਸਿਆਸਤ ਕੱਲ ਨਹੀਂ ਬੱਚੀ ਹੈ ਮੁੱਖ ਮੰਤਰੀ ਦਾ ਸ਼ਹਿਰ ਹੈਗਾ ਪੰਜਾਬ ਕਾਂਗਰਸ ਦਾ ਪ੍ਰਧਾਨ ਹੈ ਜਿਹੜਾ ਉਹ ਪਟਿਆਲੇ ਤੋਂ ਹੈਗਾ ਬ੍ਰਾਹਮਣ ਰਾਜੀ ਮਨਿਸਟਰ ਉਹ ਪਟਿਆਲੇ ਤੋਂ ਨੇ ਸਾਧੂ ਸਿੰਘ ਧਰਮ ਸਿੰਘ ਉਹ ਪਟਿਆਲੇ ਤੋਂ ਪਟਿਆਲੇ ਨੂੰ ਅਣਦੇਖਾ ਕਿਉਂ ਕਿਉਂ ਆਵਾਰਾ ਜਾਨਵਰਾਂ ਕਾਰਨ ਲੋਕਾਂ ਦੇ ਘਰ ਦੇ ਚਿਰਾਗ ਬੁੱਝ ਰਹੇ ਆ ਕਿਉਂ ਅਣਦੇਖਾ ਕੀਤਾ ਜਾ ਰਿਹਾ ਸਰ ਗੱਲ ਤਾਂ ਉੱਥੇ ਆ ਜਾਂਦੀ ਹੈ ਡੰਗਰ ਸੀਗੇ ਸਟਾਰਟਿੰਗ ਤੇ ਪਰ ਇੱਥੋਂ ਨਾਲ ਦੀ ਨਾਲ ਜਲਦੀ ਇਮੀਡੀਏਟਲੀ ਇੱਥੋਂ ਮੂਵ ਕਰ ਦਿੱਤੇ ਗਏ ਤੁਸੀਂ ਅੱਜ ਇਹ ਭਾਈ ਸਾਹਿਬ ਨੂੰ ਮੈਂ ਬੇਨਤੀ ਕਰਦਾ ਅੱਜ ਰਾਜਪੁਰ ਆਣ ਮੈਂ ਇਹਨਾਂ ਦਾ ਸਟੋਨ ਤੋਂ ਸਟਾਰਟ ਹੋਵਾਂਗਾ ਮੈਂ ਤਾਂ ਹਫ਼ਤੇ ਦੀ ਗੱਲ ਕਰ ਰਿਹਾ ਨਹੀਂ ਹਾਲੇ ਹਾਂ ਹੁਣ ਦੀ ਗੱਲ ਕਰ ਰਿਹਾ ਤਾਜ਼ੀ ਗੱਲ ਕਰ ਰਿਹਾ ਮੈਂ ਤਾਂ ਚਲੋ ਜਿਹੜੇ ਘਰ ਦਾ ਇੱਕ ਮੈਂਬਰ ਜੀ ਜਿਹਦੀ ਮੌਤ ਹੋ ਜਾਂਦੀ ਹੈ ਤਾਂ ਉਹ ਘਰ ਦੇ ਦੱਸੋ ਕੀ ਬਣੇਗਾ ਉਹਦੇ ਉਹਦੇ ਦੋ ਮੁੰਡੇ ਨੇ ਇੱਕ ਉਹਦੀ ਵਾਈਫ ਹੈ ਤਾਂ ਉਹ ਤਾਂ ਬੇਸਹਾਰਾ ਹੋ ਗਏ ਉਹਨਾਂ ਨੂੰ ਕੌਣ ਪੁੱਛੇਗਾ ਜਿਹੜੇ ਜ਼ਿੰਮੇਵਾਰੀ ਅਧਿਕਾਰੀ ਨੇ ਉਹਨਾਂ ਦੇ ਉੱਤੇ FIR ਹੋਣੀ ਚਾਹੀਦੀ ਹੈ ਪਬਲਿਕ ਜਦੋਂ ਸਾਰੇ ਤਰ੍ਹਾਂ ਦੇ ਟੈਕਸ ਦਿੰਦੀ ਹੈ ਤਾਂ ਨਗਰ ਨਿਗਮ ਹੈ ਬੇਸ਼ੱਕ DC ਜ਼ਿਲ੍ਹਾ ਪ੍ਰਸ਼ਾਸਨ ਹੈ ਤਾਂ ਉਹ ਕਾਰਵਾਈ ਕਿਉਂ ਨਹੀਂ ਕਰਦੇ ਜੇ ਜਾਨਵਰ ਛੱਡਦੇ ਨੇ ਕੌਣ ਛੱਡਦੇ ਨੇ ਰਾਤ ਨੂੰ ਵੀ ਗਸਤ ਹੁੰਦੀ ਹੈ ਦਿਨ ਦੇ ਵਿੱਚ ਵੀ ਪੁਲਿਸ ਵੀ ਹੈ ਕਾਰਪੋਰੇਸ਼ਨ ਵੀ ਹੈ ਜੇ ਕੋਈ ਦੋ ਇੱਟਾਂ ਰੱਖ ਲੈਂਦਾ ਕਾਰਪੋਰੇਸ਼ਨ ਮਿੰਟ ਉੱਤੇ ਪਹੁੰਚ ਜਾਂਦੀ ਹੈ ਜਿਹੜਾ ਟੈਕਸ ਹੈ ਪਬਲਿਕ ਟੈਕਸ ਦੇ ਰਹੀ ਹੈ ਅੱਜ ਟੈਕਸਾਂ ਤੋਂ ਦੁਖੀ ਹੈ ਪਰ ਉਹਨੂੰ ਸਹੂਲਤ ਨਹੀਂ ਮਿਲ ਰਹੀ ਜਿਹੜੀ ਮੁੱਢਲੀ ਸਹਾਇਤਾ ਨੇ ਕੋਈ ਵੀ ਨਹੀਂ ਮਿਲ ਰਹੀ ਤੁਸੀਂ ਜੇ ਆਪਾਂ ਪ੍ਰੋਪਰਟੀ ਟੈਕਸ ਦੀ ਗੱਲ ਕਰਦੇ ਹਾਂ ਉਹ ਟੈਕਸ ਡਿਵੈਲਪਮੈਂਟ ਤੇ ਲੱਗਣਾ ਚਾਹੀਦਾ ਉਹ ਸਾਰਾ ਪੈਸਾ ਤਨਖਾਹਾਂ 'ਚ ਜਾ ਰਿਹਾ ਜੇ ਕਾਓ ਸੈਸ ਦੀ ਗੱਲ ਕਰਦੇ ਹਾਂ ਕਈ ਤਰ੍ਹਾਂ ਦੇ ਟੈਕਸਾਂ ਦੀ ਗੱਲ ਕਰਦੇ ਹਾਂ ਤਾਂ ਬਿਲਕੁਲ ਨਗਰ ਨਿਗਮ ਜਿਹੜਾ ਫੇਲ ਹੋ ਚੁੱਕਿਆ ਹੈਗਾ ਉਹਨਾਂ ਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਲੇਕਿਨ ਗੁਪਤਲ ਜੀ ਗੱਲ ਕਰੀਏ ਕੁਛ ਮਹੀਨੇ ਪਹਿਲਾਂ ਪਟਿਆਲਾ ਨਗਰ ਨਿਗਮ ਦੇ ਸੀਨੀਅਰ ਡਿਪਟੀ ਮੇਅਰ ਆਵਾਰਾ ਜਾਨਵਰਾਂ ਨੂੰ ਖੁਦ ਫੜਦੇ ਦਿਖਾਈ ਦਿੰਦੇ ਸੀਗੇ ਲੇਕਿਨ ਉਹ ਮਹਿੰਮ ਕੁਛ ਕ ਜੇ ਆਪਾਂ ਕਹੀਏ ਕੁਛ ਕ ਦਿਨਾਂ ਤੱਕ ਚੱਲੀ ਆ ਉਸ ਤੋਂ ਬਾਅਦ ਉਹ ਮਹਿੰਮ ਵੀ ਬੰਦ ਹੋ ਗਈ ਆ ਦੁਬਾਰਾ ਫੇਰ ਤੋਂ ਜਿਹੜੇ ਲੋਕੀ ਨੇ ਉਹ ਆਪਣੇ ਜਾਨਵਰ ਛੱਡ ਦਿੰਦੇ ਆ ਜਿਹਦੇ ਕਾਰਨ ਵੱਡਾ ਹਾਦਸਾ ਦੇਖਣ ਨੂੰ ਮਿਲਦਾ ਹੈ ਇਸ ਗੱਲ ਨੂੰ ਲੈ ਕੇ ਪਟਿਆਲਾ ਦੇ ਮੇਅਰ ਨਾਲ ਵੀ ਮੇਰੀ ਗੱਲ ਹੋਈ ਸੀ ਉਹਨਾਂ ਦਾ ਵੀ ਇਹੀ ਕਹਿਣਾ ਸੀ ਵੀ ਜਿਹੜੇ ਲੋਕ ਨੇ ਉਹ ਆਵਾਰਾ ਜਾਨਵਰ ਲਿਆ ਕੇ ਪਟਿਆਲਾ ਵੱਲ ਛੱਡ ਦਿੰਦੇ ਆ ਕੀ ਲੋੜ ਨਹੀਂ ਹੈ ਵੀ ਆਪਾਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਦੇ ਉੱਪਰ ਜਿਹੜੇ ਐਵੇਂ ਜਾਨਵਰ ਛੱਡਦੇ ਲੈ ਲਿਆ ਕੇ ਸਰ ਅਵਿਨਾਸ਼ ਜੀ ਗੱਲ ਇਹ ਹੈ ਵੀ ਜਿਸ ਦਾ ਜਿਹੜਾ ਪ੍ਰੋਫੈਸ਼ਨ ਹੁੰਦਾ ਉਹ ਬੰਦਾ ਉਹੀ ਕੰਮ ਕਰ ਸਕਦਾ ਡਿਪਟੀ ਮੇਅਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਜੋਗਿੰਦਰ ਜੋਗੀ ਜੀ ਦਾ ਵੀ ਉਹਨਾਂ ਨੇ ਅੱਗੇ ਆ ਕੇ ਮਹਿਮ ਨੂੰ ਚਲਾਇਆ ਪਰ ਅਸੀਂ ਲੋਕ ਜਿਹੜੇ ਆ ਅਸੀਂ ਹੈਲਪ ਕਰ ਸਕਦੇ ਆ ਨਾਲ ਅਸੀਂ ਸਹਿਯੋਗ ਕਰ ਸਕਦੇ ਆ ਪਰ ਅਸੀਂ ਡੰਗਰ ਫੜ ਕੇ ਅਸੀਂ ਗੱਡੀ 'ਚ ਨਹੀਂ ਚੜਾ ਸਕਦੇ ਤਾਂ ਉਹ ਜਿਹੜੀ ਟੀਮ ਹੈਗੀ ਕਾਰਪੋਰੇਸ਼ਨ ਦੀ ਉਹਦਾ ਹੀ ਕੰਮ ਹੈ ਕਾਰਪੋਰੇਸ਼ਨ ਨੂੰ ਸਭ ਕੁਝ ਸਭ ਤਰ੍ਹਾਂ ਦਾ ਜੰਤਰ ਮੰਤਰ ਹੈਗੇ ਪਰ ਉਹਨਾਂ ਦੇ ਜਿਹੜੀ ਅਫਸਰਸ਼ਾਹੀ ਹੈ ਉਹ ਢਿੱਲੀ ਹੈ ਉਹਨਾਂ ਨੂੰ ਡਰ ਨਹੀਂ ਕਿਸੇ ਦਾ ਹੈਗਾ ਕੰਮ ਨਹੀਂ ਕਰਦੇ ਹੈਗੇ ਡੰਗਰ ਫੜਨ ਜਾਂਦੇ ਨੇ ਕਹਿੰਦੇ ਸਾਡੇ ਕੋਲ ਇੱਕ ਗੱਡੀ ਆ ਇੱਕ ਟੀਮ ਹੈ ਇੱਕ ਦਿਨ ਦੇ ਵਿੱਚ ਇੱਕ ਡੰਗਰ ਫੜ ਕੇ ਆਉਂਦੇ ਨੇ ਉਸ ਤੋਂ ਵੱਧ ਡੰਗਰ ਜਿਹੜੇ ਜਿਹੜੀ ਮਰਜ਼ੀ ਸੜਕ ਤੇ ਚਲੇ ਜਾਓ ਤੁਸੀਂ ਹਰ ਸੜਕ ਦੇ ਉੱਤੇ ਦੇਖੋ ਤੁਸੀਂ ਦਿਨ ਦੇ ਵਿੱਚ ਡੰਗਰ ਦਿਖਦਾ ਨੀ 70-80 ਸਪੀਡ ਤੇ ਗੱਡੀ ਚੱਲਦੀ ਹੈ ਔਰ ਹਨੇਰੇ ਦੇ ਵਿੱਚ ਤਾਂ ਬਿਲਕੁਲ ਹੀ ਨੀ ਡੰਗਰ ਦਿਖਦਾ ਹੈਗਾ ਔਰ ਰੋਜ਼ ਆਪਾਂ ਅਖਬਾਰਾਂ ਰਾਹੀਂ ਮੀਡੀਆ ਰਾਹੀਂ ਆਪਾਂ ਨੂੰ ਪਤਾ ਲੱਗਦਾ ਵੀ ਉੱਥੇ ਡੰਗਰ ਕਾਰਨ ਨੁਕਸਾਨ ਹੋ ਗਿਆ ਐਕਸੀਡੈਂਟ ਹੋ ਗਿਆ ਪਰ ਨਗਰ ਨਿਗਮ ਦੀ ਟੀਮ ਦੇ ਉੱਤੇ ਕੋਈ ਅਸਰ ਨਹੀਂ ਹੈਗਾ ਉਹ ਕੰਮ ਕਰਨੀ ਨਹੀਂ ਸੋ ਰਹੀ ਹੈ ਇਹਦਾ ਜ਼ਿੰਮੇਵਾਰ ਨੇ ਮੈਂ ਤਾਂ ਕਹਿੰਦਾ ਵੀ ਜਿਹੜਾ ਜ਼ਿੰਮੇਵਾਰ ਅਧਿਕਾਰੀ ਨੇ ਜੇ ਕਿਤੇ ਇਸ ਤਰ੍ਹਾਂ ਦਾ ਇੰਸੀਡੈਂਟ ਹੁੰਦਾ ਜਿਵੇਂ ਸਾਡੇ ਵੱਡੇ ਭਰਾ ਗੁਰਦੇਵ ਜੀ ਦੀ ਡੈਥ ਹੋਈ ਹੈ ਅਮਨ ਨਗਰ ਦੇ ਵਿੱਚ ਪਰਸੋਂ ਡੰਗਰ ਨੇ ਮਾਰਿਆ ਤਾਂ FIR ਹੋਣੀ ਚਾਹੀਦੀ ਹੈ ਨਗਰ ਨਿਗਮ ਦੇ ਅਧਿਕਾਰੀਆਂ ਦੇ ਉੱਪਰ ਉਹਨਾਂ ਨੂੰ ਮੁਆਵਜ਼ਾ ਮਿਲੇ ਉਹਦੀ ਸੈਲਰੀ ਚੋਂ ਉਹਦੇ ਤਨਖਾਹ ਚੋਂ ਉਹਦੇ ਪੈਸੇ ਕੱਟ ਕੇ ਉਸਨੂੰ ਮੁਆਵਜ਼ਾ ਮਿਲਣਾ ਚਾਹੀਦਾ ਵੀ ਉਹਦੇ ਬੱਚੇ ਪਾਲ ਸਕਣ ਵੀ ਤਾਂ ਇਹ ਲੋਕ ਅਫਸਰਸ਼ਾਹੀ ਜਿਹੜੀ ਕੰਮ ਕਰੇਗੀ ਤਾਂ ਇਹ ਲੋਕ ਡਰਨਗੇ ਤਾਂ ਜਦ ਕਿਸੇ ਨੂੰ ਕੋਈ ਡਰ ਹੀ ਨਹੀਂ ਹੈਗਾ ਸੀਐਮ ਸਿੱਟੀ ਦਾ ਇਹ ਹਾਲ ਹੈ ਤਾਂ ਬਾਕੀ ਪੂਰੇ ਪੰਜਾਬ ਦਾ ਅਸੀਂ ਕੀ ਗੱਲ ਕਰਾਂਗੇ ਹਰ ਤਰ੍ਹਾਂ ਦਾ ਪਬਲਿਕ ਇੱਕ ਟੈਕਸ ਦੇ ਸਕਦੀ ਹੈ ਨਾ ਠੀਕ ਸਰ ਗੁੱਤਾ ਹੀ ਠੀਕ ਹੈ ਹਰ ਤਰ੍ਹਾਂ ਦਾ ਟੈਕਸ ਦੇ ਰਹੀ ਹੈ ਗੁਰਿੰਦਰ ਦੁਆ ਜੀ ਆਪਣੇ ਨਾਲ ਜੁੜੇ ਹੋਏ ਆ ਤੇ ਆਪਾਂ ਉਹਨਾਂ ਤੋਂ ਉਹਨਾਂ ਦਾ ਜਵਾਬ ਪੁੱਛ ਲੈਨੇ ਆ ਗੁਰਿੰਦਰ ਦੁਆ ਜੀ ਗੱਲ ਕਰੀਏ ਕਿਤੇ ਨਾ ਕਿਤੇ ਕਿਹਦੀ ਲਾਪਰਵਾਹੀ ਹੈ ਇਹ ਜੇ ਲਾਪਰਵਾਹੀ ਵਾਲੇ ਜੀ ਗੁਪਤਾ ਜੀ ਇੱਕ ਮਿੰਟ ਗੁਰਿੰਦਰ ਦੁਆ ਜੀ ਜਿਹੜੇ ਬੰਦੇ ਦੀ ਇਸ ਮਾਮਲੇ ਤੇ ਲਾਪਰਵਾਹੀ ਹੈ ਕੀ ਉਸ ਤੇ ਕਾਰਵਾਈ ਹੋਊਗੀ
ਹਾਂਜੀ ਬਿਲਕੁਲ ਹੋਏਗੀ ਕਿਉਂ ਨਹੀਂ ਹੋਏਗੀ ਗੁਰਦੁਆਰਾ ਜੀ ਨੇ ਕਹੋ ਵੀ ਮਸਲਾ ਪੂਰੇ ਪੰਜਾਬ ਦਾ ਨਾਰਾ ਕੱਲੇ ਪ੍ਰਾਜੈਕਟ ਦਾ ਸਾਨੂੰ ਪਬਲਿਕ ਦਾ ਵੀ ਸਾਥ ਚਾਹੀਦਾ ਹੈ ਕਿਉਂਕਿ ਜਿਹੜੇ ਲੋਕ ਰਾਤ ਨੂੰ ਛੱਡ ਕੇ ਚਲੇ ਜਾਂਦੇ ਆ ਉਹਨਾਂ ਨੂੰ ਵੀ ਤੁਹਾਡੀ ਵਾਲੀ ਗੱਲ ਸਹੀ ਹੈ ਕਿ ਉਹਨਾਂ ਨੂੰ ਖੇਲ ਪੈਣੀ ਚਾਹੀਦੀ ਹੈ ਪ੍ਰੋਬਲਮ ਤਾਂ ਉੱਥੇ ਕ੍ਰੀਏਟ ਹੁੰਦੀ ਹੈ ਅਦਰਵਾਈਜ਼ ਕਿਸੇ ਦੀ ਜਾਨ ਜਾਵੇ ਸਾਨੂੰ ਅਸੀਂ ਉੱਥੇ ਬਹੁਤ ਅੱਛਾ ਨਹੀਂ ਲੱਗਦਾ ਮਾੜੀ ਗੱਲ ਹੈ ਜਿਹਦੇ ਘਰ ਦਾ डिप्टी मेयर दी उदाहरण दिंदे ने ਉਹ ਸਾਫ ਇਹਨਾਂ ਦੀ ਘਣਗਹਿਲੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਦੀ ਉਹ ਡਿਪਟੀ ਮੇਅਰ ਨੇ ਜਾਂ ਮੇਅਰ ਨੇ ਥੋੜੀ ਡੰਗਰਾਂ ਨੂੰ ਫੜਨਾ ਉਹਨਾਂ ਕੋਲ ਬਕਾਇਦਾ ਇਹਦਾ ਡਿਪਾਰਟਮੈਂਟ ਕੋਈ ਇੱਥੇ ਡੰਗਰ ਵਾਰਾ ਛੱਡ ਕੇ ਨਹੀਂ ਜਾਂਦਾ ਇਹ ਬਣਾਈ ਹੋਈ ਗੱਲ ਹੈ ਪਟਿਆਲੇ ਸ਼ਹਿਰ ਦੇ ਇਹ ਇੱਕ ਦਿਨ ਦਾ ਦੋ ਦਿਨ ਦਾ ਕੰਮ ਹੈ ਸਿਰਫ जिहदे कारण वड्डे हादसे जिहड़े आपां मेन हाईवे सड़कां ते देखदे आ हादसा हो जांदा कोई ना कोई नकेल पाण दी लोड़ है इहो जिहे लोकां ते वी किथों जानवर आंदे ने उह सवाल इह है जानवर छड जांदे किथों आंदे ने उह डंगर फड़ रहे मीडिया राही लाइव प्रोग्राम चले भी इन्हें डंगर फट के असि किथे छड़ के आ रहे हैं लेकिन गुप्ता जी जेड़ा प्रोग्राम नगर निगम बनांदा थोड़े के दिन ही चलता उस तो बाद फिर बंद हो जाता कोई बड़ा हादसा होंदा ਆਪਾਂ ਫਿਰ ਡਿਬੇਟ ਤੇ ਚਰਚਾ ਕਰਦੇ ਆ ਫਿਰ ਇੱਕ ਦੋ ਦਿਨ ਸਖਤੀ ਹੁੰਦੀ ਹੈ ਫਿਰ ਠੰਡਾ ਹੋ ਜਾਂਦਾ ਅਸੀਂ ਕੱਲ ਧਰਨਾ ਲਾਇਆ ਤਾਂ ਅੱਜ ਗੱਡੀ ਆਈ ਆ ਇੱਕ ਡੰਗਰ ਫੜ ਕੇ ਲੈ ਗਈ ਇੱਕ ਉੱਥੇ 11 12 ਡੰਗਰ ਫਿਰਦੇ ਨੇ ਸਿਰਫ ਲੋਕਾਂ ਦੇ ਅੱਖਾਂ ਨੂੰ ਬੰਦ ਕਰਨ ਵਾਸਤੇ ਆਵਾਜ਼ ਬੰਦ ਕਰਨ ਵਾਸਤੇ ਵੀ ਹਾਂਜੀ ਨਗਰ ਨਿਗਮ ਦੀ ਟੀਮ ਗਈ ਹੈ ਨਗਰ ਫੜ ਲਈ ਸਿਰਫ ਇੱਕ ਡੰਗਰ ਫੜਿਆ ਜੀ 11 ਡੰਗਰਾਂ ਚੋਂ ਔਰ ਰੋਜ਼ ਇਨਸੀਡੈਂਟ ਹੋ ਰਹੇ ਨੇ ਅਸੀਂ ਔਰ ਦੇਖੋ ਵੀ ਕਿੰਨੀ ਮਾੜੀ ਗੱਲ ਹੈ ਵੀ ਹਾਂ ਵੀ ਇੱਕ ਡੰਗਰ ਇਹਨਾਂ ਤੋਂ ਨਹੀਂ ਸੰਭਲ ਰਿਹਾ ਅਵਤਾਰ ਸਿੰਘ ਹੈਪੀ ਜੁੜੇ ਆ ਅਵਤਾਰ ਸਿੰਘ ਹੈਪੀ ਤੋਂ ਵੀ ਆਪਾਂ ਉਹਨਾਂ ਦਾ ਜਵਾਬ ਲੈ ਲੈਣੇ ਅਵਤਾਰ ਸਿੰਘ ਹੈਪੀ ਜੀ ਕੀ ਲੱਗਦਾ ਸਖਤੀ ਕਰਨ ਦੀ ਲੋੜ ਹੈ ਜੀ ਜਿਹੜੇ ਇੱਦਾਂ ਦੇ ਜਾਨਵਰ ਛੱਡ ਕੇ ਜਾਂਦੇ ਆ ਉਹਨਾਂ ਦੇ ਮਾਮਲੇ ਦਰਜ ਹੋਣੇ ਚਾਹੀਦੇ ਆ ਸਰ ਹਾਂਜੀ ਸਖਤੀ ਕਰਨ ਦੀ ਤੇ ਬਹੁਤ ਜ਼ਿਆਦਾ ਲੋੜ ਹੈਗੀ ਹੈ ਦੇਖੋ ਆਪਾਂ ਅਗਰ ਗੱਲ ਕਰੀਏ ਪਟਿਆਲਾ ਸ਼ਹਿਰ ਦਾ ਸੀਐਮ ਹੋਵੇ ਜਿਹੜੇ ਨੀਚੇ ਪ੍ਰਸ਼ਾਸਨ ਹੈਗਾ ਉਹ ਸੀਐਮ ਦੀ ਪਰਵਾਹ ਹੀ ਨਹੀਂ ਕਰਦਾ ਤੁਸੀਂ ਦੇਖੋ ਸੀਐਮ ਅਗਰ ਆਪਣੀ ਜ਼ਿੰਮੇਵਾਰੀ ਅਗਰ ਸੀਐਮ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਿਭਾਈਂਦੀ ਆਪਣੇ ਅਗਰ ਪ੍ਰਸ਼ਾਸਨ ਤੇ ਖਚਾਈ ਕੀਤੀ ਹੁੰਦੀ ਪੁਲਿਸ ਦੇ ਕੇ ਸਖਤੀ ਕੀਤੀ ਹੁੰਦੀ ਤੇ ਜਿਹੜੇ ਨੀਚੇ ਵਾਲੇ ਜਿਹੜੇ ਮੁਲਾਜ਼ਮ ਨੇ ਜਿਨ੍ਹਾਂ ਕਾਰਪੋਰੇਸ਼ਨ ਦੀ ਗੱਲ ਕਰ ਲਈ ਉੱਥੇ ਦੇ ਅਫਸਰ ਨੇ ਸਾਰੇ ਅਗਰ ਸੀਐਮ ਸਾਹਿਬ ਦਾ ਕੈਪਟਨ ਮਹਿੰਦਰ ਸਿੰਘ ਦਾ ਉਹਨਾਂ ਨੂੰ ਥੋੜਾ ਬਹੁਤ ਵੀ ਡਰ ਹੁੰਦਾ ਤੇ ਪਟਿਆਲੇ ਸ਼ਹਿਰ ਦੇ ਵਿੱਚ ਅੱਜ ਹਾਲਾਤ ਆਣਾ ਹੁੰਦੇ ਮੈਂ ਗੁਪਤਾ ਜੀ ਦੀ ਗੱਲ ਦੀ ਸ਼ਲਾਘਾ ਕਰਦਾ ਸੀ ਗੁਪਤਾ ਜੀ ਵੀ ਕਾਂਗਰਸ ਨਾਲ ਸੰਬੰਧਿਤ ਨੇ ਇਹਨਾਂ ਦੀ ਵਾਈਫ ਸਾਡੀ ਭੈਣ ਉਹ ਕੌਂਸਲਰ ਵੀ ਨੇ ਲੇਕਿਨ ਨਿਰਪੱਖ ਹੋ ਕੇ ਗੱਲ ਕਰਦੇ ਬਣੇ ਕਿਉਂਕਿ ਜੋ ਸੱਚਾਈ ਕਹਿਣੀ ਚਾਹੀਦੀ ਹੈ ਇਸ ਚੀਜ਼ ਦੀ ਆਪਾਂ ਗੁਪਤਾ ਜੀ ਨੂੰ ਐਪਰੀਸ਼ੀਏਟ ਕਰਦੇ ਹਾਂ ਲੇਕਿਨ ਜੋ ਆਪਣਾ ਪੰਜਾਬ ਹੈ ਸਰ ਥੈਂਕ ਯੂ ਹੈਪੀ ਜੀ ਥੈਂਕ ਯੂ ਚੀਫ ਮਿਨਿਸਟਰ ਲੈਸ ਮਤਲਬ ਬਿਨਾਂ ਵਿਦਆਊਟ ਪ੍ਰਧਾਨ ਆਪਣੇ ਚੀਫ ਮਿਨਿਸਟਰ ਤੋਂ ਸਰਕਾਰ ਚੱਲਦੀ ਵੀ ਅੱਜ ਅਗਰ ਆਪਾਂ ਦੇਖ ਕਿਹੜਾ ਕੰਮ ਕਿਹੜੇ ਤਰੀਕੇ ਨਾਲ ਚੱਲ ਰਿਹਾ ਵੀ ਸਰਕਾਰ ਤਾਂ ਨੀਚੇ ਦੇ ਮੁਲਾਜ਼ਮਾਂ ਨੂੰ ਕੋਈ ਡਰ ਹੈਗਾ ਅੱਜ ਦੀ ਡੇਢ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਇਹ ਅਫਸਰਸ਼ਾਹੀ ਸਰਕਾਰ ਚਲਾਉਂਦੀ ਵੀ ਆਪਣੇ ਤਰੀਕੇ ਨਾਲ ਸਰਕਾਰ ਚਲਾਉਂਦੀ ਵੀ ਉਹਨਾਂ ਨੂੰ ਆਮ ਜਨਤਾ ਨਾਲ ਕੋਈ ਮਤਲਬ ਨਹੀਂ ਅਫਸਰਸ਼ਾਹੀ ਨੇ ਕਿ ਉਹਨਾਂ ਨੇ ਆਪਣੀ ਡਿਊਟੀ ਕਰਨੀ ਉਹਨਾਂ ਦੀ 50-60 ਸਾਲ ਦੀ ਏਜ ਤੱਕ ਉਹਨਾਂ ਨੇ ਤਨਖਾਹ ਲੈਣੀ ਤਾਂ ਆਪਣਾ ਕੰਮ ਕਰਨਾ ਉਹਨਾਂ ਨੂੰ ਲੋਕਾਂ ਨਾਲ ਕੀ ਮਤਲਬ ਫਰਜ਼ ਬਣਦਾ ਸਾਡਾ ਜਿਹੜੇ ਪੋਲੀਟੀਕਲ ਲੋਕ ਨੇ ਜਿਹੜੇ ਸਰਕਾਰਾਂ ਚਲਾਉਂਦੇ ਨੇ ਕਿਉਂਕਿ ਵੋਟਾਂ ਉਹਨਾਂ ਨੇ ਲੈਣੀ ਹੈ ਤੇ ਜਿਨ੍ਹਾਂ ਨੇ ਵੋਟਾਂ ਲੈਣੀ ਤਾਂ ਲੋਕਾਂ ਦੀ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦਾ ਵੀ ਫਰਜ਼ ਉਹਦਾ ਹੀ ਬਣਦਾ ਹੈ ਕੈਪਟਨ ਅਮਰਿੰਦਰ ਸਿੰਘ ਜੀ ਸੁੱਤੇ ਪਏ ਨੇ ਪਟਿਆਲੇ ਸ਼ਹਿਰ ਦੇ ਕੈਪਟਨ ਅਮਰਿੰਦਰ ਸਿੰਘ ਤੇ ਪ੍ਰਸ਼ਾਸਨ ਉਹਨਾਂ ਦੀ ਗੱਲਾਂ ਸੁਣਦਾ ਵੇ ਕੈਪਟਨ ਸਾਹਿਬ ਤੇ ਕਦੀ ਪਟਿਆਲੇ ਸ਼ਹਿਰ ਚ ਵੜੇ ਨਹੀਂ ਕਦੇ ਪਟਿਆਲੇ ਸ਼ਹਿਰ ਤੇ ਜੋ ਡੰਗਰ ਉਹਨਾਂ ਨੂੰ ਸਵਾਗਤ ਕਰਨ ਤੇ ਫਿਰ ਪਤਾ ਲੱਗ ਗਿਆ ਉਹਨੂੰ ਅਵਤਾਰ ਸਿੰਘ ਹੈਪੀ ਜੀ ਕਿਦਾਂ ਨੇ ਕਿਤੇ ਕੈਬਨਿਟ ਮੰਤਰੀ ਬ੍ਰਹਮ ਇੰਦਰਾ ਵੀ ਪਟਿਆਲਾ ਤੋਂ ਹੀ ਹੈ ਪਟਿਆਲਾ ਸਾਂਸਦ ਪ੍ਰਨੀਤ ਕੌਰ ਵੀ ਪਟਿਆਲਾ ਤੋਂ ਹੈ ਸਾਧੂ ਸਿੰਘ ਵੀ ਹੈ ਪੰਜਾਬ ਪ੍ਰਧਾਨ ਕਾਂਗਰਸ ਦੇ ਨਵਜੋਤ ਸਿੰਘ ਸਿੱਧੂ ਵੀ ਪਟਿਆਲਾ ਚ ਉਹਨਾਂ ਦਾ ਘਰ ਹੈ ਇੰਨੇ ਮੰਤਰੀ ਤੇ ਲੀਡਰਾਂ ਦਾ ਘਰ ਹੋਵੇ ਫਿਰ ਉਸ ਤੋਂ ਬਾਅਦ ਜਿਹੜਾ ਹੈ ਇੰਨੇ ਵੱਡੇ ਵੱਡੇ ਹਾਦਸੇ ਦੇਖਣ ਨੂੰ ਮਿਲ ਰਹੇ ਆ ਉਹ ਵੀ ਸੀਐਮ ਸਾਹਿਬ ਦੇਖੋ ਆਪਾਂ ਦੇ ਸਾਰੇ ਜਿਹੜੇ 3-4 ਮਿਨਿਸਟਰ ਵੀ ਨੇ ਉਸ ਤੋਂ ਬਾਅਦ ਜਿਹੜੇ ਪੰਜਾਬ ਪ੍ਰਧਾਨ ਨੇ ਨਵਜੋਤ ਸਿੰਘ ਸਿੱਧੂ ਵੀ ਇੱਥੇ ਨੇ ਲੇਕਿਨ ਸਾਹਿਬ ਦੇ ਜਿਹੜੇ ਸਾਰਿਆਂ ਦੇ ਹੈੱਡ ਨੇ ਜਿਹੜੇ ਸਰਕਾਰ ਮੁਖੀ ਹੁੰਦੇ ਨੇ ਉਹ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਉਹ ਜਦੋਂ ਉਹਨਾਂ ਦੀ ਨਹੀਂ ਪਰਵਾਹ ਕਰਦੇ ਤੇ ਥੱਲੇ ਵਾਲੇ ਕੀ ਕਰਨਗੇ ਜੀ ਉੱਥੇ ਉਹ ਜਿਹੇ ਜੀ ਕਹਿੰਦੇ ਕੋਕੋ ਉਹੋ ਜਿਹੇ ਦੇ ਬੱਚੇ ਮਤਲਬ ਕਹਿਣ ਦਾ ਮਤਲਬ ਕਿਸੇ ਨੂੰ ਪਰਵਾਹ ਕੋਈ ਹੈ ਨਹੀਂ ਸਿਰਫ ਆਪ ਲੇਕਿਨ ਕਿਦਾਂ ਨੇ ਕਿਤੇ ਨਗਰ ਨਿਗਮ ਦੇ ਮੇਅਰ ਨਾਲ ਵੀ ਆਪਾਂ ਗੱਲ ਕੀਤੀ ਸੀ ਉਹਨਾਂ ਨੇ ਕਿਹਾ ਵੀ ਅਸੀਂ ਜਦ ਜਾਨਵਰ ਫੜਦੇ ਆ ਲੋਕੀ ਰਾਤ ਨੂੰ ਲੁਕੇ ਛੁਪੇ ਜਿਹੜੇ ਹੈ ਪਟਿਆਲਾ ਵੱਲ ਛੱਡ ਜਾਂਦੇ ਆ
ਕਿ ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਰਵਿੰਦਰ ਸਿੰਘ ਜੀ ਕਹਿੰਦੇ ਹੈ ਅਵਿਨਾਸ਼ ਜੀ ਦੱਸੋ ਪ੍ਰਸ਼ਾਸਨ ਨੂੰ ਪੁੱਛੋ ਵੀ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਕਿੰਨੇ ਬੰਦੇ ਦੇ ਉੱਤੇ ਕਾਰਵਾਈ ਕੀਤੀ ਹੈ। ਲਿਖਤੀ ਦੇ ਵਿੱਚ ਸਾਨੂੰ ਦੱਸਣ ਵੀ ਜਿਨ੍ਹਾਂ ਨੇ ਡੰਗਰ ਛੱਡੇ ਰਾਤ ਨੂੰ, ਆਪਾਂ ਇਹ ਗੱਲ ਕਹਿ ਕੇ ਤਾਂ ਆਪਣੀ ਜਾਨ ਬਚਾ ਲੈਂਦੇ ਨਗਰ ਨਿਗਮ ਵੀ ਰਾਤ ਨੂੰ ਡੰਗਰ ਛੱਡ ਜਾਂਦੇ ਆ। ਸਾਡਾ ਮਕਸਦ ਇਹੀ ਸੀ ਡਿਬੇਟ ਦਾ ਕਿ ਪ੍ਰਸ਼ਾਸਨ ਜਿਹੜੀ ਘੁੰਮ ਕਰਨ ਦੀ ਨੀਂਦ ਸੁੱਤਾ ਪਿਆ, ਘੱਟੋ ਘੱਟ ਜਾਗੇ, ਕਿਸੇ ਘਰ ਦਾ ਹੋਰ ਚਿਰਾਗ ਨਾ ਬੁੱਝੇ। ਖਬਰਾਂ ਦੇ ਲਈ ਤੁਸੀਂ ਦੇਖਦੇ ਰਹੋ ਇੰਡੀਆ ਨਿਊਜ਼। ਮੈਨੂੰ ਤੋਂ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ। आप इंश्योरेंस के खिलाफ क्यों हैं? ये इंश्योरेंस मिडिल क्लास लोगों